ਟੈਸਟਾਂ ਦੇ ਦੇਣ ਦੀ ਨਹੀਂ ਵੀ ਮਰਦਾ ਮਰ ਜਾ ਨਾਲੇ ਮੋਤਾ ਮੇਰੇ ਲਈ ਗਿਫਟ ਲੈ ਕੇ ਆਇਆ ਵਾ ਹਾਏ ਹਾਏ ਯਾਰ ਅੱਜ ਨਾ ਰੋਜ਼ਾ ਥੋੜਾ ਜੇ ਸਖਤ ਆ ਮੈਨੂੰ ਬਹੁਤ ਲੱਗ ਰਿਹਾ ਮੋਟੀ ਨੂੰ ਵੀ ਬਹੁਤ ਲੱਗ ਰਿਹਾ ਆਈ ਲੱਗ ਮਰ ਗਈ ਬੜਾ ਫੜ ਕੇ ਰੱਖੀ ਮੈਂ ਉਤੋਂ ਪੱਖਾ ਪੜਿਆ ਨਹੀਂ ਅੱਜ ਪੜਿਆ ਜਲਦੀ अच्छा जी गैस दरअसल गल है वा कि ना मच्छर कमरे च बहुत ही मोटा मोटा पैदा हो रहा वा ते नाले ना कमरे च चूल्हा चलदा वा ना ते इन्नी गर्मी हो जांदी ना कि मैं तुहानू दस नहीं सकदी इसलिए मोटा जी लैके आए आ कैपेसिटर कंप्रेसर लैके आए आ जिहड़ा असीं ना पखे दे विच लगाना ताकि अपना पखा चल जाए तुहानू पता ही अपना पखा ना खराब आ मोटे ने हले पिछली दफा कुर्सी तोड़ी आ दे लो फिर चढ़ गई मतलब कि बाज नहीं है ना इन्हां ने मोटे मोटे मैं तुहानू फरिया होया वा अच्छा दस ना चल देगा मुटे मेरे मोबाइल का कमाल है चिट्टे लगन दे वरना चिट्टे नहीं है ये बातें बताई नहीं जाती नजर लग जाती है बहुत सियाना तू मैं सोच ला मैं उतर के दोबारा खिलावा अगर मैं चिमड़ी आवा मैनू नहीं डर लगदा यार मैं तंग ना करी तेनू पता रोजा मैं चला के बाहर भज जाना चला के बाहर भज जाऊंगी बाहर ना भज जे नु चला मैं देखा करंट आंदा इथे तक नहीं आंदा आई ला नहीं चलेया ओनू ऐ कमार रेगुलेटर नु दूसरा ला दिता वा लेकिन पखा कोई नहीं चलिया लफड़ा गर्म तो नहीं है अस्सलामुअलैकुम जी आया नू मेरा नाम है अनुषा अच्छा जी नई सुबह तो अपना आगाज हो चुकी है तो राती अपने ना पखा उतार के रख लिया सीगा क्योंकि पखे का कैपेसिटर भी चेंज करके देखा है कोई कम नहीं किया मतलब कि पखा खराब हो चुकिया वा पखे का वारंटी कार्ड अपने लभ लिया सीगा तो हूँ मोटा जी ने आना थोड़ी देर तक मैंने फोन किया कि मैं आ रहा वा पखे नू ना साफ शाफ करके ना रख दे हूँ मैं जल्दी जल्दी साफ कर दा अगर तो मैंने साफ ना किया ए ना हो मोटा आके मेरी तबीयत साफ कर दो ठीक है ना काफ़ी मिट्टी घटा चढ़िया हुआ वा अच्छा तो गाइस जिस कदर हो सके मेरे को उस कदर मैं पखा साफ कर दिता है देख लो बिल्कुल नवा अनकोर कर दिता वा हूँ बस मोटे का इंतजार है मोटा आएगा इन्हू चकेगा तो लेके जाएगा A few moments later. अच्छा जी यार मोटा पखा लैके चले गए ठीक करवाने वास्ते तो मैं क्या चलो मैं उन्नी देर च बना लेंदी हाँ हांडी दरअसल असी आलू गोश्त बनाया सी ना ते उन्दे विच मैं दो की बोटियां काढ़ियां सी मैं क्या चलो ना दाल च पाऊंगे फिर ना मत के इदा लगदा जिदा हलीम बनाया हुंदा मस्त प्लान है उन्दे विच सीगा एक अदद पोटा हुन पोटा लान लान कहनी है गलान वास्ते मैनू स्पैशली जिहड़ा ना कुकर लाना पैना क्योंकि पोटा उदा नहीं गलदा मैं क्या 15 मिनट तक इन्हू लाते हैं फिर गलेगा फिर ना मसाला पा के दाल बनानी है क्योंकि तुहाडे भरा नू ओदा दाल नहीं पसंद अच्छा जी गाइस जिहड़ा पोटा सी ना वह गल चुकिया वा हुण मैं प्याज दे विच ऑयल डाल के इन्हू फ्राई कर रही हाँ नाले अज ना कहना तो नहीं चाहिए रोज़ा लग रहा वा पता नहीं क्यों गर्मी बहुत ज़्यादा वा कमरे च ना चूल्हा चल रहा वा तो ना पसीना आना नहीं चाहिए पसीना भी बहुत आ रहा वा तो बहुत ज़्यादा ना गर्मी लग रही है दिल डुब रहा इस टाइम खैर आप बनाते हैं हांडी दवा दवा ठीक है ना तो चूल्हे को बंद करते हैं अच्छा जी गाइस दाल अपनी तैयार हो चुकी है दरअसल मैं वीडियो रिकॉर्ड नहीं की मोटा मोबाइल लैके बाहर चला गया ठीक है तो इतने मैं तैयार कर लगी हाँ तड़का मोटे को मंगवाया वा मैं वाहवा सारा धनिया जिन्होंने हले आप धो के ना दाल दे सिटांगे ठीक है उन्हें मैं तैयार कर लेंदी तड़का ओके चलो जी गाइस आप तड़का लगा दिता वा हूँ मैं ना धनिया धो के ना लेके आती हाँ अच्छा जी गाइस अल्लाह का शुक्र उन्होंने ना पखा वापस कर लिया परे उही है नीचे वाला जरा धड़ सी ना उन्होंने चेंज करके देता नाले मोता मेरे लिए गिफ्ट लेके आया वा हाय हाय ना नाम आ पुनियो सही है ओए पू नहीं पुनिया हैं पुनिया यार को अच्छा है नाम रख मोटे नहीं यार तुसी कमर जी दसो इहदा नाम की रखी ਸਾਡਾ ਅੱਜ ਤੋਂ ਨਾ ਤੁਹਾਨੂੰ ਵਲੌਗ ਦੇ ਵਿੱਚ ਨਜ਼ਰ ਆਇਆ ਕਰੇਗਾ ਆਪਣੇ ਵਲੌਗ ਦਾ ਤੀਸਰਾ ਮੈਂਬਰ ਹੈ ਵਾ ਠੀਕ ਆ ਤੇ ਤੁਸੀਂ ਇਹਦਾ ਨਾਮ ਸੁਜੈਸਟ ਕਰਨਾ ਮੈਂ ਪੁਨੀਓ ਕਿਹਾ ਮੋਟਾ ਕਹਿੰਦਾ ਪੂਹ ਠੀਕ ਆ ਪੂ ਆ ਦੇਖੋ ਇਹਦਾ ਪੈਂਪਰ ਵੀ ਲੀਕ ਆ ਕੁਛ ਨਹੀਂ ਹੁੰਦਾ ਕਿੱਦਾਂ ਸੋਹਣਾ ਲੱਗਦਾ ਕੁਛ ਹੀ ਮਹੀਨਾ ਬਹੁਤਾ ਸੋਹਣਾ ਵਾ ਮੋਟੇ ਦੇ ਮੈਂ ਨਾਖੂਨ ਮਾਰਿਆ ਦੇਖ ਲਓ ਗਾਈਸ
ਮੋਟੀ ਤੇ ਮੇਰੀ ਲੜਾਈ ਹੋਈ ਸੀ ਨਾਖੂਨ ਕੱਟਣ ਤੋਂ ਪਹਿਲੇ ਆ ਉਦੋਂ ਮਾਰਿਆ ਸੀਗਾ। ਅੱਛਾ ਯਾਰ ਅੱਜ ਨਾ ਰੋਜ਼ਾ ਥੋੜ੍ਹਾ ਜਿਹਾ ਸਖਤ ਆ, ਮੈਨੂੰ ਬਹੁਤ ਲੱਗ ਰਿਹਾ, ਮੋਟੀ ਨੂੰ ਵੀ ਬਹੁਤ ਲੱਗ ਰਿਹਾ। ਅੱਜ ਮੈਂ ਵਲੌਗ ਬਣਾਉਣਾ ਸੀ, ਕੋਈ ਸ਼ੂਟ ਨਹੀਂ ਕੀਤਾ, ਗਲਾ ਸੁੱਕਣ ਦਿਆ ਵਾ ਅਤੇ ਨਾ ਬੋਲਣ ਦਾ ਭੋਰਾ ਦਿਲ ਨਹੀਂ ਕਰਨ ਦਿਆ। ਹੁਣ ਅਸੀਂ ਕਰਨ ਲੱਗੇ ਹਾਂ ਅਨਬੋਕਸਿੰਗ ਆਪਣੇ ਨਵੇਂ ਪੱਖੇ ਦੀ। ਐਨਰਜੀ ਦਾ ਟੀਕਾ ਲੱਗ ਉਹ ਜਿਹੜਾ ਸਾਡਾ ਪਿਛਲਾ ਪੱਖਾ ਨਾ ਸਿਰਫ 4 ਮਹੀਨੇ ਚੱਲਿਆ, ਉਹ ਤੋਂ ਬਾਅਦ 3 ਮਹੀਨੇ ਨਾ ਮਤਲਬ ਕਿ ਬੰਦ ਰਿਹਾ ਵਾ, 1 ਜਾਂ 2 ਮਹੀਨੇ ਉਹ ਖਰਾਬ ਰਿਹਾ ਵਾ। ਬੂਟੇ ਖਰਾਬ ਲੱਗਦਾ ਵਾ ਯਾਰ। ਅਸਲ ਦੇ ਵਿੱਚ ਨਾ ਪੁਰਾਣੇ ਪੱਖਿਆਂ ਨੂੰ ਨਾ ਰੰਗ ਮਾਰੇ ਹੁੰਦੇ ਇਹਨਾਂ ਨੇ। ਲੇਕਿਨ ਤੁਸੀਂ ਉੱਥੇ ਹੀ ਅਟਕੇ ਹੋਏ ਆ। ਮੈਂ ਤੁਹਾਨੂੰ ਕਿਹਾ ਸੀ ਕਿ ਤੂੰ ਭੁੱਲ ਜਾਓ ਤੇ ਮੈਂ ਇੱਕੋ ਪੁੱਛ ਲਿਓ, ਐ ਨਾ ਹੋਵੇ ਰਾਤ ਨੂੰ ਮਤਲਬ ਕਿ ਸੋਈਏ ਤੇ ਪੱਖਾ ਸੜਦੇ ਹੋਵੇ। ਪੂਰੀ ਪਾ ਦੋ ਤੁਸੀਂ ਸਾਡੇ ਤੇ ਨਹੀਂ ਦਿੱਤੇ। ਕਿਉਂ ਮੇਰੇ ਤੇ ਕਿਉਂ, ਮੈਂ ਪਹਿਨਾ ਹੀ ਨਹੀਂ ਪਾਈਆ, ਮੈਨੂੰ ਡਰ ਲੱਗਦਾ। ਹਾਂ ਭਾਈ ਮੈਂ ਨਹੀਂ ਹੂੰ, ਮੇਰੀ ਜਾਨ ਬਹੁਤ ਕੀਮਤੀ ਆ। ਆਹ ਹਲੇ ਉਮਰ ਕੀ ਹੈ ਮੇਰੀ, 5 ਸਾਲ ਤੇ ਆ। ਜੰਮੀ ਵੀ ਨਹੀਂ ਆਣੀ ਤੂੰ ਤੇ ਹਜੇ। ਨਹੀਂ ਮੈਂ ਹਲੇ ਬੱਚੀ ਆ। ਅੱਜ ਮੇਰਾ ਵਲੌਗ ਬਣਾਉਣ ਦਾ ਵੀ ਦਿਲ ਨਹੀਂ ਕਰ ਰਿਹਾ, ਅੱਜ ਨਾ ਰੋਜ਼ਾ ਬਹੁਤ ਲੱਗਣ ਦਿਆ ਵਾ। ਮੋਟੇ ਨੇ ਤੇ ਮੈਂ 1 ਰੋਟੀ ਖਾਧੀ ਸੀ ਸਿਰਫ ਸੈਰੀ ਦੇ ਵਿੱਚ, ਹੈਨਾ ਮੋਟੇ? ਹਾਂ ਦੱਸ ਦੇ, 1 ਰੋਟੀ ਖਾਧੀ, 2 ਖਜੂਰਾਂ ਖਾਧੀਆਂ ਤੇ ਪਾਣੀ ਪੀਤਾ ਸੀ। ਯਾਰ ਗੱਲ ਪਤਾ ਕੀ ਹੈ, ਆਹ ਰੋਜ਼ੇ ਅਸਲ ਰੋਜ਼ੇ ਆ। ਉਹ ਰੋਜ਼ੇ, ਉਹ ਵੀ ਰੋਜ਼ੇ ਆ, ਲੇਕਿਨ ਆਹ ਰੋਜ਼ੇ ਅਸਲ ਆ। ਬੰਦੇ ਦਾ ਪਤਾ ਚੱਲਦਾ, ਤੂੰ ਤੇ ਹਜੇ ਅੱਜ ਪਹਿਲੇ ਦਿਨ ਗਰਮੀ ਪਈ ਹੈ ਤੇਰੀ ਤੇ ਬਸ ਹੋ ਗਈ, ਕੱਲ੍ਹ ਹਲਕੀ ਗਰਮੀ ਪਈ ਸੀ ਉਦੋਂ ਵੀ ਕੰਨਾਂ 'ਚ ਤਕੜਾ ਮਾਰਦੀ ਫਿਰਦੀ ਸੀ ਕਿ ਮੈਂ ਮਰ ਗਈ ਹਾਂ, ਮੈਨੂੰ ਲਾਇਓ ਬੋਤਲਾਂ ਖੂਨ ਦੀਆਂ ਲਵਾ ਲਿਆ ਬਸ। ਫੜੋ ਜਲਦੀ ਜਲਦੀ, ਹੱਥ ਫੜਿਆ ਆਇਆ ਤਾਂ ਨਾ। ਸੋ ਗਾਈਸ ਮੈਂ ਮਦਦ ਕਰਾ ਰਹੀ ਹਾਂ, ਫਿਰ ਬਾਅਦ 'ਚ ਮੇਰਾ ਨਾਮ ਵੀ ਨਹੀਂ ਆਉਂਦਾ। ਆਈ ਗੱਲਾਂ ਮੋਰ ਗਈ ਬੁੜੇ, ਫੜ ਕੇ ਰੱਖੀ, ਮੈਂ ਉੱਤੋਂ ਪੱਖਾ ਫੜਿਆ ਨਹੀਂ ਆ। ਫੜਿਆ ਜਲਦੀ ਜਲਦੀ ਜਲਦੀ, ਦੇ ਲਾ ਕਿੱਡਾ ਸਿਆਣਾ, ਪੱਖਾ ਕਾ ਦਿੱਤਾ ਤੇ ਮੈਨੂੰ ਡਰਾ ਰਹੇ। ਅੱਛਾ ਮੋਟੇ ਨੇ ਪੱਖਾ ਚਲਾ ਤਾ, ਮੋਟੇ ਮੈਂ ਬਾਹਰ ਜਾਊਂਗੀ। ਅੱਛਾ ਮੋਟੇ ਨੇ, ਹਾਏ ਹਾਏ, ਲੈ ਚੱਲ ਪਿਆ ਚੱਲ ਪਿਆ, ਯਾਲਾ ਸ਼ੁਕਰ ਸਹੀ ਚੱਲ ਪਿਆ। ਅਸਲਾਮ ਵਾਲੇਕੁਮ ਜੀ, ਅਤੇ ਅੱਜ ਜਿਹੜੀ ਗਰਮੀ ਹੈ ਨਾ ਉਹਨੇ ਇੰਤਹਾ ਕਰ ਦਿੱਤੀ ਸੀ, ਲਿਹਾਜ਼ਾ ਬੇਗਮ ਉਹਨਾਂ ਨੇ ਮੈਨੂੰ ਡਾ ਦਿੱਤਾ ਵਾ ਬਣਾਉਣ ਲਈ ਕੀ, ਨਿੰਬੂ ਪਾਣੀ। 10 ਮਿੰਟ ਰਹਿ ਗਏ ਆਪੇ, ਤੁਸੀਂ ਕਹਿੰਦੇ ਵੀਡੀਓ ਬਣਾ ਤੇ ਇੱਕ, ਹੁਣ ਮੈਨੂੰ ਕਹਿੰਦੇ 10 ਮਿੰਟ ਰਹਿ ਗਏ, ਜੇ ਪਾਓ ਤਾਂ ਸਹੀ ਕੁਛ ਚੀਨੀ ਤਾਂ ਪਾਓ ਵਿੱਚ, ਮੈਂ ਜ਼ਰਾ ਗਰਮ ਪਾਣੀ ਖੋਰਾਂ ਨਾ ਅਤੇ ਫਿਰ ਤੁਸੀਂ ਲੈ ਆਇਓ ਪਾਣੀ। ਅੱਛਾ ਯਾਰ ਮੈਂ ਨਾ ਨਿੰਬੂ ਸ਼ਿੰਬੂ ਨਿਚੋੜ ਲਾ, ਸਾਰਾ ਨਿਜ਼ਾਮ ਚਲਾ ਲਾ, ਫਿਰ ਤਾਂ ਨਾ ਮਿਲਦਾ ਆ। ਸਹੀ ਆ, ਆ ਦੇਖੋ ਹੁਣ ਨਾ ਅਫਤਾਰੀ ਦਾ ਟਾਈਮ ਹੋ ਚੁੱਕਿਆ ਵਾ, ਯਾਨੀ ਕਿ ਸਿਰਫ 3-4 ਮਿੰਟ ਰਹਿ ਗਏ ਹੋਣੇ ਆ, ਅਤੇ ਹੁਣ ਉਹਨਾਂ ਨੂੰ ਕਾਹਲੀ ਪੈ ਗਈ ਕਿ ਕਿਹੜੀ ਕੜੀ ਨਾ ਮੈਂ ਜਲਦੀ ਜਲਦੀ ਰੋਟੀ ਪਕਾ ਦਿਆਂ, ਜਲਦੀ ਜੇ ਆ ਲਓ। ਠੀਕ ਹੈ ਜੀ, ਉੱਧਰ ਰੋਜ਼ਾਨਾ ਹੋਣੀਆਂ ਸ਼ੁਰੂ ਹੋ ਜਾਣੀਆਂ ਅਤੇ ਉੱਧਰ ਇਹਨੇ ਠੱਪ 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 ਸ਼ੁਰੂ ਕਰ ਦੇਣੀ। ਅੱਛਾ ਯਾਰ ਇੱਕ ਹੋਰ ਗੱਲ, ਇੱਕ ਭਾਈ ਨੇ ਪਤਾ ਨਹੀਂ ਟਿਕਟੋਕ 'ਤੇ ਕਮੈਂਟ ਕੀਤਾ ਕਿ ਕਿਤੇ ਕਮੈਂਟ ਕੀਤਾ ਕਿ ਬਿਸਤਰੇ 'ਤੇ ਬਹਿ ਕੇ ਨਹੀਂ ਖਾਣਾ ਚਾਹੀਦਾ। ਯੂਟਿਊਬ 'ਤੇ ਕਮੈਂਟ ਕੀਤਾ ਬਿਸਤਰੇ 'ਤੇ ਬਹਿ ਕੇ ਨਹੀਂ ਖਾਣਾ ਚਾਹੀਦਾ। ਵੈਸੇ ਹਕੀਕਤਨ ਸਾਨੂੰ ਅੱਜ ਤੋਂ ਪਹਿਲਾਂ ਇਸ ਚੀਜ਼ ਦਾ ਨਹੀਂ ਪਤਾ ਸੀਗਾ, ਜਾਂ ਸ਼ਾਇਦ ਮੈਨੂੰ ਪਤਾ ਸੀਗਾ ਲੇਕਿਨ ਮੈਨੂੰ ਅੰਦਾਜ਼ਾ ਨਹੀਂ ਸੀਗਾ। ਬਹੁਤ ਸ਼ੁਕਰੀਆ, ਮੈਂ ਉਹ ਸਿਸਟਰ ਦਾ ਆਪਣੇ ਦਾ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਗਾਈਡ ਕੀਤਾ, ਇੱਕ ਅੱਛੀ ਗੱਲ ਦੱਸੀ, ਅਤੇ ਯਕੀਨਨ ਇਹਦਾ ਅੱਜ ਉਹਨਾਂ ਨੂੰ ਅੱਲਾ ਪਾਕ ਦੀ ਜ਼ਾਤ ਦੇਵੇਗੀ। ਨਹੀਂ ਮੈਨੂੰ ਨਹੀਂ ਇਸ ਚੀਜ਼ ਦਾ ਆਈਡੀਆ ਨਹੀਂ ਸੀ, ਇਨਸ਼ਾਅੱਲਾ ਇਹ ਤੋਂ ਬਾਅਦ ਥੱਲੇ ਬਹਿ ਕੇ ਰੋਟੀ ਖਾਇਆ ਕਰਾਂਗੇ। ਅਤੇ ਇਹ ਹੈ ਕਿ ਹੁਣ ਮੈਂ ਸਕੰਜਵੀ ਬਣਾ ਲਵਾਂ, ਰੋਟੀ ਬਣਾ ਲੈਣ, ਅਤੇ ਸੈਰੀ ਦਾ ਟਾਈਮ ਹੋ ਗਿਆ ਵਾ, ਅਤੇ ਫਿਰ ਆਪਾਂ ਤੁਹਾਨੂੰ ਅਫਤਾਰੀ ਦਾ ਟਾਈਮ ਹੋ ਗਿਆ, ਆਹ ਰੋਜ਼ੇ ਦੀ ਵਜ੍ਹਾ ਤੋਂ ਗਲਤ ਮਲਤ ਗੱਲਾਂ ਮੂੰਹ ਨਿਕਲਣ ਦਈਆਂ ਵਾ, ਅਤੇ ਮੈਂ ਫਿਰ ਤੁਹਾਨੂੰ ਮਿਲਦੀ ਹਾਂ। ਓਕੇ, ਅੱਲਾ ਹਾਫਿਜ਼। ਅੱਛਾ ਯਾਰ ਨਾਲੇ ਨਾ ਪੱਖਾ ਅਸੀਂ ਲਾ ਲਿਆ ਵਾ, ਮੋਟਾ ਕਹਿੰਦਾ ਮੈਂ ਰਾਤ ਨੂੰ ਇਹਦੇ ਥੱਲੇ ਲੰਬੇ ਨਹੀਂ ਪੈਣਾ, ਇਹ ਨਾ ਵੀ ਪੱਖਾ ਥੱਲੇ ਆ ਜਾਵੇ। ਟਿੰਗ ਵੀ ਨਹੀਂ ਕਰਨੀ ਜਾਂਦੀ, ਸਾਰਾ ਕੁਛ ਖਾਣਾ ਪੈਣਾ, ਚਲੋ 4 ਵੀ ਰੱਖੋ। ਅੱਛਾ ਜੀ ਗਾਈਜ਼, ਅੱਜ ਆਪਾਂ ਕਰ ਰਹੇ ਹਾਂ ਅੱਛੇ ਵਾਲੀ ਇਫਤਾਰੀ, ਸਾਡੇ ਵਾਸਤੇ ਤਾਂ ਅੱਛੇ ਵਾਲੀ ਸਹੀ ਹੈ। ਖੈਰ ਫਲ ਥੋੜ੍ਹਾ ਜਿਹਾ ਮਿਸਿੰਗ ਆ, ਮੋਟੇ ਨੂੰ ਮੈਂ ਕਿਹਾ ਸੀਗਾ, ਮੋਟਾ ਕਹਿੰਦਾ ਨਹੀਂ ਥੋੜ੍ਹਾ ਜਿਹਾ ਨਾ ਮਤਲਬ ਕਿ ਉਹ ਵਾ ਹੱਥ ਟੈਟ ਆ, ਫਿਰ ਸਹੀ ਅਗਲੇ ਰਮਜ਼ਾਨ ਸੀ। ਮੈਂ ਕਿਹਾ ਚਲੋ ਕੋਈ ਨਹੀਂ ਹੁੰਦਾ, ਅੱਲਾ ਦਾ ਕਰੋੜ ਬੜੀ ਸ਼ੁਕਰ ਹੈ ਆਪਣੀ ਰੋਟੀ ਆ,
ਠੀਕ ਆ ਮੈਨੂੰ ਕਿਸੇ ਸਿਸਟਰ ਨੇ ਕਿਹਾ ਸੀ ਰੋਟੀ ਰੁਮਾਲ 'ਚ ਰੱਖਿਆ ਕਰੋ ਦਰਅਸਲ ਰੁਮਾਲ ਗੰਦੇ ਸੀਗੇ ਅਤੇ ਮੈਂ ਨਾ ਕਾਲੀ ਧੋਤੀ ਆ ਠੀਕ ਆ ਖੀਰੇ ਖਜੂਰ ਅਚਾਰ ਪਾਣੀ ਠੀਕ ਆ ਭਈ ਅੱਜ ਗਰਮੀ ਬਹੁਤ ਇਸ ਲਈ ਅਸੀਂ ਰੂਹ ਅਫਜ਼ਾ ਬਣਾਇਆ ਵਾ ਠੰਡਾ ਪਾਣੀ ਪਾ ਕੇ ਹੁਣ ਆਪਾਂ ਇਸ ਪਲੇਟ ਮੈਂ ਲੈ ਕੇ ਆਈ ਹਾਂ ਦਾਲ ਵਾਸਤੇ ਦਾਲ ਪਾਉਂਦੇ ਹਾਂ ਅਵਤਾਰੀ ਹੋਣ ਵਾਲੀ ਹੈ ਅਤੇ ਮੈਂ ਤਾਂ ਬਸ ਡਿੱਗਣ ਵਾਲੀ ਹਾਂ ਹਾਂ ਨਾਲੇ ਨੀਚੇ ਬਹਿ ਕੇ ਰੋਟੀ ਖਾਣੀ ਹੈ ਦਿਸ ਇਜ਼ ਮੋਟੇ ਕੀ ਪਸੰਦੀਦਾ ਦਾਲ ਠੀਕ ਹੈ ਨਾ ਮੋਟਾ ਪਹਿਲੇ ਨੱਕ ਮੂੰਹ ਚਾੜਦਾ ਹੁੰਦਾ ਸੀ ਚੀਜ਼ਾਂ ਖਾਣ ਲੱਗੇ ਲੇਕਿਨ ਅੱਲਾ ਪਾਕ ਦੀ ਜ਼ਾਤ ਨੇ ਜੇ ਥੋੜ੍ਹੀ ਜਿਹੀ ਜ਼ਮੈਸ਼ 'ਚ ਪਾਇਆ ਨਾ ਉਦੋਂ ਮੋਟਾ ਸਾਰਾ ਕੁਛ ਖਾਣ ਲੱਗ ਗਿਆ ਨਾਲੇ ਮੇਰੇ ਹੱਥ 'ਚ ਸਵਾਦ ਹੀ ਇੰਨਾ ਮੈਂ ਆਲੂ ਵੀ ਪਾਉਂਦਾ ਨਾ ਮੋਟੇ ਨੂੰ ਗੋਸ਼ਤ ਬਰਾਬਰ ਲੱਗਦੇ ਆ ਮੋਟਾ ਗੁੰਮ ਸਮ ਸੁਮ ਸੁਮ ਬੁੰਮ ਗਾ ਮੋਟੇ ਮੈਨੂੰ ਮਾਨ ਦੇ ਨਾ ਸਰ ਬਹੁਤਾ ਕੰਮ ਤੁਸੀਂ ਕਰਦੇ ਮੈਂ ਜ਼ਿਆਦਾ ਕੰਮ ਕਰਦੀ ਹਾਂ ਇੱਕ ਦਿਨ ਤੈਨੂੰ ਫੈਕਟਰੀ ਛੁੱਟ ਕੇ ਆਵਾਂ ਨਾ ਹਾਂ ਤੇ ਤੈਨੂੰ ਮੈਂ ਕਹਿੰਦਾ ਤੈਨੂੰ ਚੱਲ ਪਤਾ ਜਾਵੇ ਕੰਮ ਕਿ ਨਹੀਂ ਮਰਦ ਅੱਲਾ ਪਾਕ ਦੀ ਜ਼ਾਤ ਨੇ ਮਰਦ ਬਣਾਇਆ ਬਾਹਰ ਤੇ ਬੁੱਢੀ ਬਣਾਈ ਕਾਰ ਅੱਲਾ ਪਾਕ ਦੀ ਜ਼ਾਤ ਕਹਿੰਦੀ ਹੈ ਕਿ ਔਰਤ ਵੀ ਤੁਹਾਡੇ ਜਿੰਨਾ ਹੀ ਕੰਮ ਕਰਦੀ ਹੈ ਅਗਲੀ ਬੱਚੇ ਸਾਂਭਦੀ ਠੀਕ ਆ ਮੈਂ ਤੁਹਾਡੀ ਗੱਲ ਮੰਨਦਾ ਲੇਕਿਨ ਪਤਾ ਹੀ ਗੱਲ ਆ ਸਾਰੇ ਨਿਜ਼ਾਮ ਲੈ ਕੇ ਚੱਲਣਾ ਨਾ ਔਖਾ ਹੁੰਦਾ ਹੁਣ ਉੱਥੋਂ ਆਇਆ ਦੁਪਹਿਰੇ ਤੁਸੀਂ ਕਿਹਾ ਪੱਖਾ ਕਰਕੇ ਆਇਆ ਪੱਖਾ ਦੇ ਗਏ ਆ ਪੱਖਾ ਬਦਲ ਕੇ ਲਿਆ ਗਰਮੀ ਦੇ ਵਿੱਚ ਸਹੀ ਹੈ ਉਸ ਤੋਂ ਬਾਅਦ ਚੋਂ ਇੱਧਰ 2 ਘੰਟੇ ਲਾ ਕੇ ਮੋਟੇ ਨੇ ਫਿਕਸ ਕੀਤਾ ਭਈਆ ਨਹੀਂ ਮੋਟੇ ਨੇ ਬਹੁਤ ਕੰਮ ਕੀਤਾ ਮੈਂ ਕੋਈ ਕੰਮ ਨਹੀਂ ਕੀਤਾ ਦਾਲ ਵੀ ਮੋਟੇ ਨਹੀਂ ਬਣਾਈ ਆ ਚਾਰ ਵੀ ਮੋਟੇ ਨੇ ਆਪ ਦੁਪਹਿਰੇ ਬਣਾਇਆ ਵਾ ਖੀਰੇ ਮੋਟੇ ਨੇ ਕੱਟੇ ਪਾਣੀ ਮੋਟੇ ਨਹੀਂ ਬਣਾਇਆ ਸਹੀ ਹੈ ਨਾ ਪਾਣੀ ਆ ਰਿਹਾ ਮੂੰਹ 'ਚ ਦਾਲ ਨੂੰ ਦੇਖੇ ਲੱਗਦਾ ਮੇਰੇ ਹੱਥ 'ਚ ਕੋਈ ਐਕਸਟਰਾ ਆਰਡਨਰੀ ਨੇ ਸ਼ੈਫ ਵਾਲਾ ਜ਼ਾਇਕਾ ਅੱਛਾ ਮੋਟਾ ਵੀਰ ਨਿਕਲਾ ਬਹੁਤ ਲਾਉਂਦਾ ਬੰਦਾ ਬੋਲ ਜੀ ਮੇਰੇ ਕੋਲ ਮੈਂ ਹੱਥ ਲਾ ਕੇ ਗੱਲ ਕਰਨੀ ਹੁੰਦੀ ਮੂੰਹ ਤਾਂ ਦਿਖਾ ਨਹੀਂ ਸਕਦੀ ਇਹ ਕੀ ਆ ਚਲੋ ਠੀਕ ਆ ਅਜ਼ਾਨ ਦਾ ਇੰਤਜ਼ਾਰ ਕਰਦੀ ਹਾਂ ਯਾਰ ਨਾਲੇ ਤੁਸੀਂ ਇਹ ਵੀ ਦੇਖੋ ਅੱਜ ਮੈਂ ਕਿੰਨੇ ਸਲੀਕੇ ਦੇ ਨਾਲ ਚੀਜ਼ਾਂ ਡੈਕੋਰੇਟ ਕੀਤੀਆਂ ਵਰਨਾ ਖਜੂਰਾਂ ਇੱਥੇ ਪਈਆਂ ਹੁੰਦੀਆਂ ਰੋਟੀ ਉਹ ਪਈ ਹੁੰਦੀ ਆ ਉਹ ਕੋਈ ਕਿਸੇ ਜਗ੍ਹਾ 'ਤੇ ਚੀਜ਼ ਪਈ ਹੁੰਦੀ ਆ ਬਸ ਇੱਦਾਂ ਹੀ ਆ ਯਾਰ ਅੱਜ ਵੀ ਬਹੁਤ ਥੱਕੇ ਹੋਏ ਸੀਗੇ ਲੇਕਿਨ ਨਹੀਂ ਫਿਰ ਮੈਂ ਦਾਲ ਬਣਾਈ ਦਾਲ ਬਣਾਉਣ ਤੋਂ ਬਾਅਦ ਸਾਰੇ ਕਮਰੇ ਦੀ ਸਫਾਈ ਕੀਤੀ ਉਹਨਾਂ ਤੋਂ ਬਾਅਦ ਰੋਟੀਆਂ ਬਣਾਈਆਂ ਬਰਤਨ ਧੋਤੇ ਬਾਹਰੋਂ ਖੀਰੇ ਮੋਟੇ ਵਾਸਤੇ ਕੱਟ ਕੇ ਰੱਖੇ ਮੋਟੇ ਨੇ ਸਪੈਸ਼ਲ ਕਿਹਾ ਸੀਗਾ ਫਿਰ ਮੋਟੇ ਨੂੰ ਮੈਂ ਪਾਣੀ ਬਣਾਉਣ ਬਿਠਾ ਦਿੱਤਾ ਅਤੇ ਫਿਰ ਮੈਂ ਰੋਟੀਆਂ ਬਣਾਉਣ ਲੱਗ ਗਈ ਅੱਛਾ ਗਾਈਸ ਮੋਟੇ ਨੂੰ ਮੈਂ ਕਹਿ ਰਹੀ ਸੀ ਮੋਟੇ ਪਾਣੀ ਨਾ ਬਹੁਤਾ ਪਾਓ ਚੀਨੀ ਵੀ ਘੱਟ ਗਈ ਨਮਕ ਵੀ ਘੱਟ ਗਿਆ ਨਿੰਬੂ ਵੀ ਘੱਟ ਗਿਆ ਸਾਦਾ ਪਾਣੀ ਲੱਗ ਰਿਹਾ ਵਾ ਤੋ ਅੱਜ ਕੇ ਵਲੋਗ ਕੋ ਖਤਮ ਕਰਦੇ ਹੈ ਇਸ ਅੱਛੀ ਬਾਤ ਕੇ ਸਾਥ ਕਿ ਏਕ ਹੀ ਜੁਮਲਾ ਇਨਸਾਨੀਅਤ ਕੀ ਤਰਬੀਅਤ ਕੇ ਲਈ ਕਾਫੀ ਹੈ ਕਿ ਅੱਲਾ ਦੇਖ ਰਹਾ ਹੈ